ਜਾਗੋ ਵਾਲੇ ਦਿਨ ਸਰਗੇ ਵੇਲੇ ਜਿਹੜੀ ਅਗਲੀ ਰਸਮ ਹੈ ਉਹ ਕੀਤੀ ਜਾਂਦੀ ਹੈ ਜੀ, ਆਟੇ ਪਾਣੀ ਦੀ ਰਸਮ ਅਦਾ ਕੀਤੀ ਜਾਂਦੀ ਹੈ। ਉਸੇ ਤਰ੍ਹਾਂ ਨੈਣ ਵੱਲੋਂ ਸੱਦਾ ਦਿੱਤਾ ਜਾਂਦਾ ਹੈ, ਸਵਾਣੀਆਂ ਕੋਲਿਆਂ ਵਿੱਚ ਦਾਣੇ ਲੈ ਕੇ ਆਉਂਦੀਆਂ ਨੇ ਅਤੇ ਬੈਠ ਕੇ ਸਾਡੀਆਂ ਦਾਦੀਆਂ, ਪੜਦਾਦੀਆਂ, ਚਾਚੀਆਂ, ਭੂਆ ਇਕੱਠੀਆਂ ਬੈਠ ਕੇ ਇਸ ਰਸਮ ਨੂੰ ਅਦਾ ਕਰਦੀਆਂ ਨੇ। ਘੜੇ ਰੱਖੇ ਜਾਂਦੇ ਨੇ, ਘੜਿਆਂ ਵਿੱਚ ਪਾਣੀ ਰੱਖਿਆ ਜਾਂਦਾ ਹੈ ਅਤੇ ਪ੍ਰਾਂਤ ਵਿੱਚ ਆਟਾ ਪਾ ਕੇ ਵਾਰੀ ਵਾਰੀ ਦਾਦੀ, ਪੜਦਾਦੀ, ਸਾਡੇ ਭੂਆ ਉਹ ਇਸ ਰਸਮ ਨੂੰ ਅਦਾ ਕਰਦੇ ਨੇ। ਜੋ ਜੋ ਸਵਾਣੀ ਪਾਣੀ ਪਾਉਂਦੀ ਹੈ ਉਸੇ ਉਸੇ ਸਵਾਣੀ ਦਾ ਨਾਮ ਲੈ ਕੇ ਉਸੇ ਤਰ੍ਹਾਂ ਦੇ ਲੋਕ ਗੀਤ ਉਚਾਰੇ ਜਾਂਦੇ ਨੇ ਅਤੇ ਇਸ ਰਸਮ ਨੂੰ ਪੂਰਾ ਕੀਤਾ ਜਾਂਦਾ ਹੈ। ਵਗਦੀ ਸੀਰਾ
ਨਾ।